ਤੇ ਹੁਣ ਅਸੀਂ ਆਨੇ ਅਗਲੇ ਕਾਲ ਵਾਲ। ਹੈਲੋ, हेलो, किदा भाजी ठीक हो? हाँ जी बिल्कुल ठीक है जी। भाजी मैं कुछ पूछना सी कि मैं आया सी 1998 ਦੇ ਵਿੱਚ ਇੱਥੇ हाँ ਤੇ ਇੱਕ ਦੋ ਕੁਐਸਚਨ ਹੈਗੇ ਐਕਚੁਅਲੀ, हाँ ਪਰ ਮੈਂ ਇੱਕੋ ਵਾਰੀ ਪੁੱਛ ਲੈਣਾ। 1998 ਦੇ ਵਿੱਚ ਭਾਜੀ ਆਇਆ ਸੀ ਤੇ ਕੇਸ ਮੇਰਾ ਰਿਫਿਊਜ਼ ਹੋ ਗਿਆ ਤੇ ਨਿਕਾਹ ਦਾ ਕੇਸ ਪਾਇਆ, ਅਸਾਲਮ ਦਾ ਕੇਸ ਪਾਇਆ ਤੇ हाँ ਤੇ ਉਹ ਕੇਸ ਰਿਫਿਊਜ਼ ਹੋ ਗਿਆ ਤਾਂ ਉਹਦਾ ਕੀ ਬਣਨਾ ਚਾਹੀਦਾ? ਤੇ ਮੈਂ ਸਤ ਮੇਰਾ ਦੋਸਤ ਸੀ ਉਹ 2000 ਚ ਆਇਆ ਪਰ ਕੇਸ ਸਾਡੇ ਰਿਫਿਊਜ਼ ਹੋ ਗਏ ਦੇ ਨੇ ਤੇ ਉਹ ਨਵਾਂ ਕੋਈ ਕਹਿੰਦੇ ਨੇ ਜੀ ਲੈਗਸੀ ਫਾਰਮ ਆਉਂਦਾ। ਭਾਜੀ ਲੈਗਸੀ ਉਹਨਾਂ ਲਈ ਆ ਜਿਨ੍ਹਾਂ ਨੇ ਕੇਸ ਪਾਏ ਤਾਂ ਉਹਨਾਂ ਦਾ ਜਵਾਬ ਨਹੀਂ ਆਇਆ। ਭਾਜੀ ਕਿ ਮੈਂ ਤੁਹਾਡੇ ਕੋਲ ਸਵਾਲ ਪੁੱਛਣਾ, ਤੁਸੀਂ ਮੈਨੂੰ ਟੈਲੀਵਿਜ਼ਨ ਤੇ ਦੱਸ ਛੜੋਗੇ ਕਿ ਲਾਉਂ? ਭਾਈ ਮੈਂ ਤੁਹਾਨੂੰ ਹੁਣੇ ਹੀ ਦੱਸ ਦਿੰਦਾ, ਮੈਂ ਉਹ ਕੋਈ ਹੋਰ ਕਿਸੇ ਨੇ ਵੀ ਤਾਂ ਸੁਣਨਾ ਨਾ। ਨਹੀਂ ਹੋਰ ਕੋ ਲੋਕ ਸੁਣ ਹੀ ਜਾਂਦੇ ਜਿਨ੍ਹਾਂ ਨੇ ਸੁਣਨਾ ਆ, ਤੂੰ ਕੰਨ ਨਾਲ ਆ ਆਪਣਾ ਰਿਸੀਵਰ। ਔਰ ਠੀਕ, ਹਾਂ ਕਿ ਇਹਦੇ ਵਿੱਚ ਇਹ ਆ ਕਿ ਜਿਨ੍ਹਾਂ ਦੇ ਕੇਸ ਪੁਰਾਣੇ ਆ ਨਾ ਤਾਂ ਜਵਾਬ ਨਹੀਂ ਆਇਆ, ਲੈਗਸੀ ਉਹਨਾਂ ਲਈ ਆ ਭਾਜੀ। ਤੁਹਾਡੇ ਜਿਹੜੇ ਕੇਸ ਨਾ ਹੋ ਚੁੱਕੇ ਪਹਿਲਾਂ, ਤੁਹਾਡੇ ਲਈ ਲੈਗਸੀ ਨਹੀਂ ਆਉਣੇ। ਤੁਸੀਂ ਤਾਂ ਬੇਸਿਕਲੀ ਭੱਜਿਓ ਭਗੌੜੇ ਆ, ਰਾਈਟ? ਹਾਂਜੀ, ਤੇ ਉਹ ਲੈਗਸੀ ਵਿੱਚ ਨਹੀਂ ਆਉਣੇ। ਐਵੇਂ ਚੱਕ ਚਕਾ ਕੇ ਚ ਲੈਗਸੀ ਚ ਨਾ ਅਪਲਾਈ ਕਰਦੇ ਹੋ, ਕਿਉਂ ਮਸੀ ਤਾਂ ਫਿਰ ਡਿੱਕੇ ਆਉਣਾ ਤੁਸੀਂ ਇਹਨਾਂ ਦੇ, ਇਹਨਾਂ ਨੇ ਫਿਰ ਤੁਹਾਨੂੰ ਸੈਨਾ ਤੇ ਸੱਦ ਲੈਣਾ। ਤੁਸੀਂ 14 ਸਾਲ ਦੇ ਵਿੱਚ ਵਿੱਚ ਆਪਣਾ ਵੇਟ ਕਰੋ। ਤੁਸੀਂ ਹੋਰ ਕੋਈ ਸੋਲੂਸ਼ਨ ਹੈਗਾ ਭਾਜੀ? ਹੋਰ ਸੋਲੂਸ਼ਨ ਹੈ, ਵੇਟ ਕਰੋ ਜਦ ਤੱਕ ਕੋਈ ਜਨਰਲ ਐਮਨਸਟੀ ਨਹੀਂ ਆਉਂਦੀ। ਜਦ ਤੱਕ ਕੋਈ ਐਮਨਸਟੀ ਨਹੀਂ ਆਉਂਦੀ ਜਨਰਲ, ਜਦ ਤੱਕ ਤੁਹਾਨੂੰ ਕੋਈ ਕਰਨ ਦੀ ਲੋੜ ਹੈ ਨਹੀਂ। ਵੇਟ ਕਰੀਏ 2009 ਦਾ ਭਾਜੀ, ਹੈ ਨਾ? ਭਾਜੀ ਵੇਟ ਕਰੋ ਹਲੇ, ਜਦ ਤੱਕ ਕੁਝ 2009 ਦਾ ਕਿ ਨਹੀਂ ਗਾਹਾਂ ਤੱਕ ਵੇਟ ਕਰੋ, ਜਦ ਤੱਕ ਕੋਈ ਤੁਹਾਨੂੰ ਹੱਲ ਨਹੀਂ ਆਉਂਦਾ। ਜਦ ਤੱਕ ਗਵਰਨਮੈਂਟ ਕਹਿੰਦੇ ਨਹੀਂ ਕਿ ਸਾਰੇ ਕੱਚਿਆਂ ਨੂੰ ਪੱਕੇ ਕਰਨਾ। ਵਿਆਹ ਵੀ ਨਹੀਂ ਕਰ ਸਕਦੇ ਨਾ? ਵਿਆਹ ਵੀ ਨਹੀਂ ਕਰ ਸਕਦੇ ਗਾ, ਮਸਲਾ ਤਾਂ ਇਹੀ ਆ। 2005 ਦੇ ਵਿਆਹ ਕੇ ਖਤਮ ਕੀਤੇ ਉਹਨਾਂ ਨੇ। ਵਿਆਹ ਲਈ ਪਰਮਿਸ਼ਨ ਲਈ ਅਪਲਾਈ ਕਰ ਸਕਦੇ, ਪਰ ਉਹ ਚ ਕੋਈ ਗਰੰਟੀ ਨਹੀਂ ਕਿ ਤੁਹਾਨੂੰ ਮਿਲਦਾ ਵਿਆਹ ਦੀ ਪਰਮਿਸ਼ਨ। ਭਾਜੀ ਕੀ ਲੱਗਦਾ ਪੈਸੇ ਸ਼ੋ ਕਰਕੇ ਵੀ ਵੀਜ਼ਾ ਨਹੀਂ ਲਵਾ ਸਕਦੇ ਕਿ ਅਸੀਂ ਬਿਜ਼ਨਸ ਕਰਨਾ ਹੈ? ਭਾਜੀ ਕੱਖ ਨਹੀਂ ਕਰਨਾ, ਇਹਨਾਂ ਨੇ ਕਹਿਣਾ ਸਾਨੂੰ ਪਤਾ ਤੁਸੀਂ ਹੁਣ ਬਿਜ਼ਨਸ ਕਿਹੜਾ ਕਰਨਾ ਆ, ਸਾਡੇ ਜੁੱਤੀਆਂ ਸਾਡੇ ਸਿਰ ਹੀ ਮਾਰਨ ਦੇ ਹੋ ਕਿ ਆਇਓ ਤੁਸੀਂ ਭੁੱਖੇ ਨੰਗੇ ਆ, ਹੁਣ ਸਾਡੇ ਤੋਂ ਕਮਾ ਕੇ ਸਾਡੇ ਜੁੱਤੀਆਂ ਸਾਡੇ ਸਿਰ ਮਾਰਨ ਦੇ ਹੋ। ਆ ਗੱਲ ਆ, ਉਹਨਾਂ ਨੂੰ ਪਤਾ ਅਸਲੀਅਤ, ਉਹਨਾਂ ਕਹਿਣਾ ਬੜੇ ਬਿਜ਼ਨਸਮੈਨ ਆਏ ਆ। ਤਾਂ ਕੋਈ ਫਿਰ ਭਾਜੀ ਕੋਈ ਸੋਲੂਸ਼ਨ ਨਹੀਂ ਹੈ ਭਾਜੀ? ਹਲੇ ਵੇਟ ਕਰੋ, ਹਲੇ ਇੰਨੇ ਕੱਚੇ ਬੰਦੇ ਬੈਠੇ, ਇਹਨਾਂ ਨੂੰ ਕੁਛ ਨਾ ਕੁਛ ਹੱਲ ਕਰਨਾ ਹੀ ਪੈਣਾ ਇਸ ਚੀਜ਼ ਦਾ। ਚਲੋ ਠੀਕ ਹੈ ਭਾਜੀ, ਥੈਂਕ ਯੂ ਭਾਜੀ। ਹਾਂ, ਇਲੈਕਸ਼ਨ ਤੋਂ ਪਹਿਲਾਂ ਜਾਂ ਬਾਅਦ ਚ ਇਹਨਾਂ ਨੂੰ, ਇਹਨਾਂ ਨੇ ਇਲੈਕਸ਼ਨ ਤੋਂ ਪਹਿਲਾਂ ਨਹੀਂ ਕੁਛ ਕਰਨਾ, ਕਿਉਂ ਇਹਨਾਂ ਨੂੰ ਵੋਟਾਂ ਫਿਰ ਨਹੀਂ ਮਿਲਣੀਆਂ ਗੋਰਿਆਂ ਦੀਆਂ, ਤੇ ਇਹਨਾਂ ਨੂੰ ਕੁਛ ਨਾ ਕੁਛ ਇਲੈਕਸ਼ਨ ਤੋਂ ਬਾਅਦ ਫਿਰ ਸੋਚੂਗੇ ਹੱਲ। ਬਾਕੀ ਵੀ ਨਾਲ ਜਿਹੜੋ ਕਹਿੰਦੇ ਜਹਾਂ ਤੁਮ ਲਟਕੇ ਵਹਾਂ ਹਮ ਲਟਕੇ, ਉਹੀ ਅਸੇ ਹੋਇਆ। ਤੇ ਹੁਣ ਅਸੀਂ ਵੇਨਚੀ ਜੇ ਆ ਕਿ ਅੱਛਾ ਚਲੋ।